अस्सलामु अलैकुम व रहमतुल्लाहि व बरकातुहू। अब्दुल ताक मोटर वर्कशॉप का सवाल एंड ऑटो पार्ट्स। गाड़ी आई है अपनी 2008 मॉडल सुजुकी आल्टो, ਕਮਾਲ ਨਗਰ ਤੋਂ ਭਾਈ ਜਾਨ ਸਪੈਸ਼ਲ ਆਇਆ ਜੀ ਕੰਮ ਕਰਾਉਣ ਵਾਸਤੇ ਆਪਣੇ ਕੋਲ ਇਸੇ ਗੱਡੀ ਦੇ ਸਰਟ ਕਿਉਂ ਕਰਵਾਉਣ ਵਾਸਤੇ ਅੱਜ ਆਇਆ ਜੀ। ਇੰਜਨ ਰਿੰਗ ਦੇ ਰਿਪਲੇਸਮੈਂਟ ਕਰਾਉਣੇ ਸੀ, ਅੱਜ ਇਹਨਾਂ ਦੀ ਗੱਡੀ ਦੇ ਰਿੰਗ ਕਰਨੇ ਆ ਅਤੇ ਇਨਸ਼ਾਅੱਲਾ ਤੁਹਾਨੂੰ ਮੁਕੰਮਲ ਤਰੀਕਾਕਾਰ ਸਾਰਾ ਪ੍ਰੋਸੈਸ ਇਸ ਵੀਡੀਓ ਦੇ ਅੰਦਰ ਦੱਸਿਆ ਜਾਏਗਾ। ਸੁਜ਼ੂਕੀ ਆਲਟੋ ਦੇ ਰਿੰਗ ਪਿਸਟਨ ਕਰਨ ਦਾ ਤਰੀਕਾ ਮੁਕੰਮਲ ਤਰੀਕਾਕਾਰ ਇਨਸ਼ਾਅੱਲਾ ਇਸ ਵੀਡੀਓ 'ਚ ਦੱਸਾਂਗੇ ਕਿਹੜੀ ਕਿਹੜੀ ਚੀਜ਼ ਖੋਲ੍ਹਣੀ ਪੈਂਦੀ ਆ, ਕਿੱਦਾਂ ਖੋਲ੍ਹਣੀ ਆ, ਕੀ ਤਰੀਕਾਕਾਰ ਆ, ਕੀ ਮੈਥਡ ਆ ਜੀ। ਅਤੇ ਆਓ ਪਿਆਰੇ ਭਾਈ ਫਿਰ ਆਪਾਂ ਕੰਮ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਤਾਂ ਪੈਂਦਾ ਬੰਪਰ ਵਗੈਰਾ ਖੋਲ੍ਹਦੇ ਹਾਂ, ਅੱਗੋਂ ਬੰਪਰ ਵਗੈਰਾ ਖੋਲ੍ਹ ਕੇ ਸੀਲ ਕੰਪਰੈਸਰ ਵਗੈਰਾ ਖੋਲ੍ਹ ਕੇ ਕੰਮ ਕਰਦੇ ਹਾਂ ਸਟਾਰਟ। ਅਤੇ ਨਾਲ ਨਾਲ ਪਿਆਰੇ ਭਾਈਆਂ ਨੂੰ ਸਾਰਾ ਕੁਝ ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ ਇਨਸ਼ਾਅੱਲਾ ਜੀ। ਅਤੇ ਚਲੋ ਆਓ ਪਿਆਰੇ ਭਾਈ ਫਿਰ ਕੰਮ ਕਰਦੇ ਹਾਂ ਸ਼ੁਰੂ ਜੀ ਇਹਦਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਅਲਹਮਦੁਲਿਲਾ ਆਪਾਂ ਤੁਹਾਡੇ ਸਾਹਮਣੇ ਮੁਕੰਮਲ ਹੈੱਡ ਖੋਲ੍ਹਿਆ ਸਾਰਾ।
ਹੈਡ ਆਪਾਂ ਖੋਲ੍ਹਣੀ, ਤੁਹਾਨੂੰ ਮੁਕੰਮਲ ਵੀਡੀਓ ਦਿਖਾ ਦਿੱਤੀ ਹੋਈ। ਹੁਣ ਆਪਾਂ ਜੇ ਲੱਗੇ ਜੀ ਪਿਸਟਨ ਕੱਢਣ ਬਾਹਰ, ਤੁਹਾਨੂੰ ਇਹ ਸਲਿੱਪਾਂ ਦੀ ਵੀ ਸਾਰੀ ਕੰਡੀਸ਼ਨ ਦਿਖਾਉਂਦੇ ਹਾਂ, ਸਲੀਪ ਬਿਲਕੁਲ ਤਾਂ ਠੀਕ ਆ, ਵਿੱਚੋਂ ਪਲੇ ਚੈੱਕ ਕਰਾਉਂਦੇ ਹਾਂ ਜੀ ਵੀ ਪਿਸਟਨ ਦੀ ਪਲੇ ਕਰਾਓ ਬਾਈ। ਹਾਂ ਦੇਖ ਸਕਦੇ ਹੋ ਜਿਹੜੀ ਪਲੇ ਆ, ਇਹ ਪਲੇ ਇਨਸ਼ਾਲਾ ਖਤਮ ਹੋਏਗੀ ਜਦੋਂ ਆਪਾਂ ਦੁਬਾਰਾ ਨਵੇਂ ਰਿੰਗ ਰਿਪਲੇਸ ਕਰਾਂਗੇ। ਅਤੇ ਇਹਦੇ ਹੁਣ ਆਪਾਂ ਕੱਢਦੇ ਹਾਂ, ਥੋੜ੍ਹੀ ਚੈਂਬਰ ਖੋਲ੍ਹਦੇ ਹਾਂ, ਪਿਸਟਨ ਕੱਢਦੇ ਹਾਂ ਅਤੇ ਪਿਸਟਨ ਕੱਢ ਕੇ ਇਨਸ਼ਾਲਾ ਰਿੰਗ ਵਗੈਰਾ ਸਲੀਪ ਕਰਦੇ ਹਾਂ। ਅਤੇ ਬਾਕੀ ਤੁਹਾਨੂੰ ਮੁਕੰਮਲ ਤਰੀਕਾਕਾਰ ਹੈਡ ਦੀ ਸਫਾਈ, ਮੁਕੰਮਲ ਸਭ ਕੁਛ ਇਨਸ਼ਾਲਾ ਇਸ ਵੀਡੀਓ ਦੇ ਅੰਦਰ ਦਿਖਾਵਾਂਗੇ। ਬਾਕੀ ਤੁਸੀਂ ਵੀਡੀਓ ਦੇ ਨਾਲ ਰਹਿਣਾ, ਮਜ਼ੀਦ ਤੁਹਾਨੂੰ ਇਨਸ਼ਾਲਾ ਹਰ ਚੀਜ਼ ਦੀ ਇਨਫੋਰਮੇਸ਼ਨ ਮਿਲੇਗੀ। ਥੋੜ੍ਹਾ ਜੀ ਚੈਂਬਰ ਖੋਲ੍ਹਣ ਦਿਆ ਜੀ ਪਿਆਰੇ ਬਾਈ, ਤੁਸੀਂ ਦੇਖ ਸਕਦੇ ਹੋ ਕਿ ਅਲਹਮਦੁਲਿਲਾ ਆਪਣਾ ਕੰਮ ਆਲਟੋ ਸਦੂਕੀ ਆਲਟੋ 2008 ਮਾਡਲ ਦਾ ਜਾਰੀ ਸੀ ਕਿ ਤੁਹਾਡੇ ਸਾਹਮਣੇ ਇੱਧਰ ਆਪਾਂ ਇਹਦਾ ਹੈੱਡ ਖੋਲ੍ਹ ਰਹੇ ਹਾਂ, ਇੰਗਲਟ ਵਗੈਰਾ ਇਨਟੇਕ ਇਗਜ਼ਾਸਟ ਖੋਲ੍ਹਦੇ ਹਾਂ ਇਹਦਾ, ਅਤੇ ਹੈੱਡ ਭੇਜਾਂਗੇ ਖਰਾਬ ਦੀ ਦੁਕਾਨ 'ਤੇ, ਇਹਦਾ ਆਪਾਂ ਹੈੱਡ ਦਾ ਕਰਾਵਾਂਗੇ, ਫੇਸ ਵਾਲੀਆਂ ਪਵਾਵਾਂਗੇ, ਸੀਲਾਂ ਹੈੱਡ ਆਪਣਾ ਮੁਕੰਮਲ ਕਰਵਾਵਾਂਗੇ, ਇੱਧਰੋਂ ਫੇਸ ਵਗੈਰਾ ਕਰਵਾ ਕੇ ਅਤੇ ਤੁਹਾਨੂੰ ਥੱਲੇ ਦਿਖਾਇਆ ਜਾਵੇ। ਤੁਸੀਂ ਥੱਲੇ ਦੇਖ ਸਕਦੇ ਹੋ ਕਿ ਆਪਣੇ ਸੁਫਿਆਨ ਬਾਈ ਥੱਲੇ ਚੈਂਬਰ ਖੋਲ੍ਹ ਰਿਹਾ ਜੀ ਗੱਡੀ ਦਾ, ਨਾ ਚੈਂਬਰ ਖੋਲ੍ਹ ਕੇ ਅਤੇ ਪਿਸਟਨ ਕੱਢ ਕੇ ਬਾਹਰ ਰਿੰਗ ਵਗੈਰਾ ਪਾਉਂਦੇ ਆ ਇਹਦੇ, ਉਹ ਵੀ ਤੁਹਾਨੂੰ ਮੁਕੰਮਲ ਤਰੀਕਾਕਾਰ ਦਿਖਾਉਂਦੇ ਆ ਇਨਸ਼ਾਅੱਲਾ ਵੀਡੀਓ ਦੇ ਵਿੱਚ। ਬਾਕੀ ਤੁਸੀਂ ਵੀਡੀਓ ਦੇ ਨਾਲ ਰਹਿਣਾ, ਮੁਕੰਮਲ ਤੁਹਾਨੂੰ ਹਰ ਚੀਜ਼ ਦੀ ਇਨਫੋਰਮੇਸ਼ਨ ਦਿੱਤੀ ਜਾਏਗੀ ਇਸ ਵੀਡੀਓ ਦੇ ਅੰਦਰ। ਅਤੇ ਚਲੋ ਬਾਕੀ ਇਹਦਾ ਆਪਾਂ ਐਗਜ਼ਾਸਟ ਵੀ ਖੋਲ੍ਹਦੇ ਹਾਂ, ਐਗਜ਼ਾਸਟ ਇਹਦਾ ਖੋਲ੍ਹ ਕੇ ਆਪਾਂ ਅਤੇ ਹੈੱਡ ਭੇਜਦੇ ਹਾਂ ਖਰਾਦ ਦੀ ਦੁਕਾਨ 'ਤੇ, ਇਹਦਾ ਫੇਸ ਵਗੈਰਾ ਕਰਵਾਉਂਦੇ ਹਾਂ ਇਨਸ਼ਾਅੱਲਾ। ਇੱਕ ਨੰਬਰ ਕੰਮ ਕਰਾਂਗੇ, ਗੱਡੀ ਦਾ ਨਾ ਦੁਬਾਰਾ ਧੂਆਂ ਮਾਰੇਗੀ, ਨਾ ਇਨਸ਼ਾਅੱਲਾ ਦੁਬਾਰਾ ਤੇਲ ਘੱਟੇ ਘਟਾਏਗੀ, ਅਤੇ ਬਿਲਕੁਲ ਓਕੇ ਦੀ ਰਿਪੋਰਟ ਕਰ ਦਿਆਂਗੇ ਇੱਕ ਵਾਰੀ। ਅਤੇ ਇੱਧਰੋਂ ਵੀ ਬਾਕੀ ਦੀ ਸਫਾਈ ਕਰਾਂਗੇ ਉੱਤੇ ਚੰਗੇ ਤਰੀਕੇ ਦੇ ਨਾਲ ਇਨਸ਼ਾਅੱਲਾ। ਅਤੇ ਚਲੋ ਬਾਕੀ ਕੰਮ ਕਰਦੇ ਹਾਂ ਫਿਰ ਇਹਦਾ। ਲੋ ਪਿਆਰੇ ਬਾਈ, ਦੇਖ ਸਕਦੇ ਹੋ ਕਿ ਇਹਦਾ ਆਪਾਂ ਅਲਹਮਦੁਲਿਲਾ ਚੈਂਬਰ ਵੀ ਖੋਲ੍ਹ ਲਿਆ ਆ, ਹੁਣ ਇਹਦੇ ਕੱਢਦੇ ਹਾਂ ਪਿਸਟਨ, ਅਤੇ ਪਿਸਟਨ ਵੀ ਤੁਹਾਨੂੰ ਕੱਢ ਕੇ ਦਿਖਾਉਂਦੇ ਹਾਂ, ਅਤੇ ਫਿਰ ਇਨਸ਼ਾਅੱਲਾ ਇਹਦੀ ਮੁਕੰਮਲ ਸਫਾਈ ਸਟਾਰਟ ਕਰਦੇ ਹਾਂ। ਅਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਆਪਣਾ ਹੈੱਡ ਵੀ ਬਿਲਕੁਲ ਤਿਆਰ ਆ ਖਰਾਦ ਦੀ ਦੁਕਾਨ ਜਾਣ ਵਾਸਤੇ, ਇਹਨੂੰ ਹੈੱਡ ਨੂੰ ਪੈਕ ਕਰਕੇ ਖਰਾਦ ਦੀ ਦੁਕਾਨ 'ਤੇ ਲੈ ਕੇ ਜਾਂਦੇ ਹਾਂ, ਇਹਦਾ ਫੇਸ ਅਤੇ ਵਾਲਾਂ ਦੀਆਂ ਸੀਲਾਂ ਪਵਾਉਂਦੇ ਹਾਂ ਇਨਸ਼ਾਅੱਲਾ ਜੀ। ਤਾਂ ਕਿ ਤੁਸੀਂ ਦੇਖ ਸਕਦੇ ਹੋ ਜੀ ਬਾਈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਅਲਹਮਦੁਲਿਲਾ ਇਹਦੇ ਆਪਾਂ ਪਿਸਟਨ ਵਗੈਰਾ ਵੀ ਬਾਹਰ ਕੱਢ ਲਿਆ ਗੱਡੀ ਦੇ, ਅਤੇ ਗੱਡੀ ਦਾ ਸਮਾਨ ਵੀ ਸਾਰਾ ਖੋਲ੍ਹਿਆ ਪਿਆ ਹੈੱਡ, ਜਿੱਦਾਂ ਕਿ ਆਪਾਂ ਤੁਹਾਨੂੰ ਦੱਸਿਆ ਸੀ ਖਰਾਦ ਦੀ ਦੁਕਾਨ 'ਤੇ ਜੋ ਗੱਡੀ ਦੇ ਮਾਲਕ ਆ ਉਹ ਲੈ ਕੇ ਗਏ ਚਲੇ ਯਾਰੀ, ਉੱਥੋਂ ਫੇਸ ਅਤੇ ਵਾਲਾਂ ਦੀਆਂ ਸੀਲਾਂ ਨਵੀਆਂ ਪਾ ਕੇ ਲੈ ਕੇ ਆਉਣਗੇ। ਇੱਧਰ ਆਪਾਂ ਇਹਨਾਂ ਦੀ ਮੁਕੰਮਲ ਅੱਛੀ ਤਰੀਕੇ ਦੇ ਨਾਲ ਸਫਾਈ ਕਰਦੇ ਹਾਂ, ਪਿਸਟਨਾਂ 'ਚ ਰਿੰਗ ਦੁਬਾਰਾ ਕਰਦੇ ਹਾਂ ਅਤੇ ਪਿਸਟਨ ਦੁਬਾਰਾ ਫਿੱਟ ਕਰਕੇ ਇਨਸ਼ਾਅੱਲਾ ਥੱਲੇ ਚੈਂਬਰ ਵਗੈਰਾ ਲਗਾ ਕੇ ਗੱਡੀ ਕਰਦੇ ਹਾਂ ਮੁਕੰਮਲ ਫਿੱਟ। ਬਾਕੀ ਉੱਥੋਂ ਦੁਬਾਰਾ ਇਹ ਹੈੱਡ ਦੀ ਫਿਟਿੰਗ ਵੀ ਤੁਹਾਨੂੰ ਦੱਸਾਂਗੇ, ਉਸ ਤੋਂ ਬਾਅਦ ਤੁਹਾਨੂੰ ਇਹਦੀ ਆਪਾਂ ਟਾਈਮਿੰਗ ਵੀ ਦੱਸਾਂਗੇ ਕਿ ਆਲਟੋ ਦੀ ਟਾਈਮਿੰਗ ਕਿੱਥੇ ਹੁੰਦੀ ਆ। ਬਾਕੀ ਤੁਸੀਂ ਵੀਡੀਓ ਦੇ ਨਾਲ ਰਹਿਣਾ, ਇਨਸ਼ਾਅੱਲਾ ਮੁਕੰਮਲ ਤੁਹਾਨੂੰ ਹਰ ਚੀਜ਼ ਦੀ ਇਨਫੋਰਮੇਸ਼ਨ ਵੀਡੀਓ ਵਿੱਚ ਦਿੱਤੀ ਜਾਏਗੀ। ਬਾਕੀ ਮਜ਼ੀਦ ਵੀਡੀਓ ਦੇ ਨਾਲ ਰਹੀਓ। ਅਤੇ ਬਾਈ, ਆਪਾਂ ਤੁਹਾਨੂੰ ਦਿਖਾਇਆ ਸੀ ਕਿ ਸਮਾਨ ਸਾਰਾ ਧੋ ਰਿਹਾ ਸੀ, ਸਮਾਨ ਅੱਛੀ ਤਰੀਕੇ ਦੇ ਨਾਲ ਧੋ ਕੇ ਵਾਸ਼ ਕਰਕੇ ਆਪਾਂ ਦੁਕਾਨ ਦੇ ਵਿੱਚ ਸੇਵ ਰੱਖ ਦਿੱਤਾ ਜੀ, ਤਾਂ ਕਿ ਕਚਰਾ ਵਗੈਰਾ ਨਾ ਪਾ। ਠੀਕ ਹੋ ਗਿਆ ਪਿਆਰੇ ਬਾਈ, ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਆਪਣੇ ਹੁਣ ਪਿਸਟਨਾਂ 'ਚ ਲੱਗੇ ਸੀ ਰਿੰਗ ਫਿੱਟ ਕਰਨ, ਇੱਧਰੋਂ ਆਪਣੀ ਅਲਹਮਦੁਲਿਲਾ ਦੇਖ ਸਕਦੇ ਹੋ ਬਲਾਕ ਦੀ ਸਫਾਈ, ਬਲਾਕ ਦੀ ਸਫਾਈ ਵੀ ਅੱਛੇ ਤਰੀਕੇ ਨਾਲ ਕਰਾਂਗੇ, ਧੋਵਾਂਗੇ, ਵਾਸ਼ ਕਰਾਂਗੇ ਇਹਨੂੰ, ਅਤੇ ਇੱਧਰੋਂ ਆਪਣੇ ਪਿਸਟਨਾਂ 'ਚ ਪੈ ਰਹੇ ਆ ਰਿੰਗ, ਤੁਹਾਨੂੰ ਪਿਸਟਨਾਂ ਦੇ ਵਿੱਚ ਰਿੰਗ ਪਾਉਣ ਦਾ ਤਰੀਕਾ ਕਰ ਵੀ ਦਿਖਾਉਂਦੇ ਹਾਂ ਇਨਸ਼ਾਅੱਲਾ ਇਸ ਵੀਡੀਓ ਦੇ ਅੰਦਰ। ਲੋ ਪਿਆਰੇ ਬਾਈ, ਤੁਸੀਂ ਦੇਖ ਸਕਦੇ ਹੋ ਕਿ ਅਲਹਮਦੁਲਿਲਾ ਆਪਣੇ ਪਿਸਟਨਾਂ 'ਚ ਰਿੰਗ ਪੈ ਗਏ ਹੋਏ ਆ ਸਾਰਿਆਂ 'ਚ,
ਉਸ ਤੋਂ ਬਾਅਦ ਆਪਣਾ ਅਲਹਮਦੁਲਿਲਾ ਹੈਡ ਦੀ ਬਿਲਕੁਲ ਸਫਾਈ ਹੋ ਗਈ, ਖਰਾਬੀ ਨਹੀਂ ਭੇਜੀ ਆ, ਫਿਰ ਵੀ ਇਹਨੂੰ ਦੁਬਾਰਾ ਅੱਛੀ ਤਰੀਕੇ ਨਾਲ ਮਿੱਟੀ ਦਾ ਤੇਲ ਮਾਰ ਕੇ ਉਹਨੂੰ ਸਾਫ਼ ਕਰਦੇ ਹਾਂ, ਮਾੜਾ ਮੋਟਾ ਜਰਾਸੀਮ ਕੱਢਦੇ ਹਾਂ ਜੋ ਬਾਹਰ, ਫਿਰ ਇਹਦਾ ਆਪਾਂ ਜੀ ਬਾਕੀ ਇਨਟੇਕ ਅਤੇ ਐਗਜ਼ੋਸਟ ਵਗੈਰਾ ਲਗਾਉਂਦੇ ਹਾਂ, ਹੈਡ ਮੁਕੰਮਲ ਕਰਦੇ ਹਾਂ, ਅਤੇ ਇੱਧਰੋਂ ਇਨਸ਼ਾਅੱਲਾ ਆਪਾਂ ਪਿਸਟਨ ਫਿੱਟ ਕਰਦੇ ਹਾਂ। ਆਪਾਂ ਤੁਹਾਨੂੰ ਪਿਸਟਨ ਫਿੱਟ ਕਰਨ ਦਾ ਵੀ ਮੁਕੰਮਲ ਤਰੀਕਾ ਕਰ ਇਸ ਵੀਡੀਓ ਦੇ ਅੰਦਰ ਦਿਖਾਉਂਦੇ ਹਾਂ ਇਨਸ਼ਾਅੱਲਾ। ਜਿੱਦਾਂ ਕਿ ਪਿਆਰੇ ਭਾਈ ਤੁਸੀਂ ਦੇਖ ਸਕਦੇ ਹੋ ਕਿ ਅਲਹਮਦੁਲਿਲਾ ਸਾਡੀ ਫਿਟਿੰਗ ਦਾ ਅਮਲ ਜਾਰੀ ਆ। ਹੁਣ ਸਭ ਤੋਂ ਪਹਿਲਾਂ ਚੈੱਕ ਕਰੋ ਹੈਡ ਦੀ ਸਫਾਈ, ਮਾਸ਼ਾਅੱਲਾ ਉੱਤੇ ਭੱਠੀ ਵਗੈਰਾ ਕਾਸਤੀ ਹੋਈ ਆ, ਅਤੇ ਪਿਸਟਨ ਵਗੈਰਾ ਆਪਾਂ ਸਾਫ਼ ਕਰ ਦਿੱਤੇ ਹੋਏ ਆ। ਹੁਣ ਆਪਾਂ ਜੀ ਪਿਸਟਨ ਲੱਗੇ ਹਾਂ ਫਿੱਟ ਕਰਨ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਪਿਆਰੇ ਭਾਈ ਬਲੈਡ ਵਗੈਰਾ ਸੁੱਟਿਆ ਆਪਾਂ ਇਹਦੇ 'ਤੇ, ਇੱਥੋਂ ਜੀ ਗਏ ਹਾਂ, ਅਤੇ ਆਓ ਤੁਹਾਨੂੰ ਥੱਲੇ ਜਾ ਕੇ ਦਿਖਾਉਂਦੇ ਹਾਂ ਬਾਕੀ ਆਪਾਂ ਸਿਆਰਮੇ ਬਣਾ ਕੇ। ਉਹ ਆ ਤੁਸੀਂ ਦੇਖ ਸਕਦੇ ਹੋ ਬਾਈ ਜਾਨ, ਜਿਹੜਾ ਆਪਾਂ ਪਿਸਟਨ ਫਿੱਟ ਕਰਨ ਲੱਗੇ ਹਾਂ ਜੀ, ਕਨੈਕਟਿੰਗ ਰਾਡ ਆ ਗਿਆ ਇਹਦੇ ਪਰ ਲਾਉਂਦੇ ਹਾਂ ਕਨੈਕਟਿੰਗ ਰਾਡ ਦੇ ਨੱਟ, ਉਹ ਤੁਹਾਨੂੰ ਦਿਖਾਉਂਦੇ ਹਾਂ ਕਿ ਆਪਾਂ ਸਹੀ ਤਰੀਕਾਕਾਰ ਕਿੱਦਾਂ ਵਾ, ਕਿੱਦਾਂ ਲਾਉਣੀ ਚਾਹੀਦੀ ਹੈ ਅਸਲ ਉਹ, ਔਰ ਤੁਹਾਨੂੰ ਦਿਖਾਉਂਦੇ ਹਾਂ ਜੀ ਔਰ ਚੱਕ ਰਹੋ ਬਾਈ। ਆਹ ਤੁਸੀਂ ਦੇਖ ਸਕਦੇ ਹੋ ਇੱਕ ਨਿਸ਼ਾਨ, ਅਤੇ ਇੱਧਰ ਵੀ ਇੱਕ ਨਿਸ਼ਾਨ ਤੁਹਾਨੂੰ ਦਿਖਾਉਂਦੇ ਹਾਂ, ਇੱਦਾਂ ਨਾ ਸੇਮ ਟੂ ਸੇਮ ਆਹ ਚੱਕ ਇੱਧਰ ਵੀ, ਅਤੇ ਇਹਨੂੰ ਆਪਾਂ ਇੱਦਾਂ ਫਿੱਟ ਕਰਕੇ ਬਿਲਕੁਲ ਸਿੱਧਾ ਕਰਕੇ ਲਾ ਦੇਵਾਂਗੇ। ਠੀਕ ਹੋ ਗਿਆ ਪਿਆਰੇ ਬਾਈ, ਅਤੇ ਬਾਕੀ ਪਿਸਟਨ ਵੀ ਆਪਾਂ ਸੇਮ ਟੂ ਸੇਮ ਇਸੇ ਤਰੀਕੇ ਦੇ ਨਾਲ ਫਿੱਟ ਕਰਾਂਗੇ, ਅਤੇ ਫਿਰ ਆਪਾਂ ਥੱਲੇ ਲਾਵਾਂਗੇ ਚੈਂਬਰ, ਤੁਹਾਨੂੰ ਚੈਂਬਰ ਲਾਉਂਦਾ ਵੀ ਦਿਖਾਵਾਂਗੇ। ਇੱਧਰ ਦੇਖ ਸਕਦੇ ਹੋ ਕਿ ਦੁਬਾਰਾ ਫਿਰ ਆਪਣੇ ਨਵੇਂ ਸਿਰੇ ਤੋਂ ਜਿੱਦਾਂ ਜਿੱਦਾਂ ਪਿਸਟਨ ਫਿੱਟ ਕਰਦੇ ਪਏ ਉਵੇਂ ਦੁਬਾਰਾ ਨਵੇਂ ਸਿਰੇ ਤੋਂ ਧੋ ਰਹੇ ਹਾਂ ਪਿਸਟਨ, ਅਤੇ ਇੱਧਰ ਆਪਾਂ ਉਹਨਾਂ ਦੇ ਜਿੱਦਾਂ ਹੈੱਡ ਮੁਕੰਮਲ ਕਰਦੇ ਹਾਂ, ਅਤੇ ਗੈਸਕਟ ਰੱਖ ਕੇ ਉੱਤੇ ਹੈੱਡ ਵੀ ਕਰਦੇ ਹਾਂ ਮੁਕੰਮਲ, ਫਿਰ ਇਨਸ਼ਾਅੱਲਾ ਤੁਹਾਨੂੰ ਸਲਫ ਮਾਰ ਕੇ ਦਿਖਾਵਾਂਗੇ ਇਨਸ਼ਾਅੱਲਾ ਗੱਡੀ ਦੇ ਵਿੱਚ। ਜਿੱਦਾਂ ਕਿ ਪਿਆਰੇ ਬਾਈ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਆਪਣਾ ਹੈੱਡ ਬਿਲਕੁਲ ਮੁਕੰਮਲ ਫਿੱਟ ਹੋ ਗਿਆ ਅਲਹਮਦੁਲਿਲਾ, ਚੈਂਬਰ ਨੂੰ ਵੀ ਚੰਗੀ ਤਰੀਕੇ ਨਾਲ ਸਿਲੀਕੋਨ ਵਗੈਰਾ ਲਗਾ ਦਿੱਤੀ ਹੋਈ ਆ ਆਪਾਂ, ਅਤੇ ਹੁਣ ਲੱਗੇ ਆਪਣੇ ਸਪਿਆਨ ਬਾਈ ਚੈਂਬਰ ਫਿੱਟ ਕਰਨ। ਲਓ ਪਿਆਰੇ ਬਾਈ ਦੇਖ ਸਕਦੇ ਹੋ ਦੇ ਵਿੱਚ ਕਰਾਂਗੇ ਉਹਨੂੰ ਫਿੱਟ, ਅਤੇ ਲਓ ਜੀ ਅਲਹਮਦੁਲਿਲਾ ਚੈਂਬਰ ਵੀ ਆਪਣਾ ਹੋ ਗਿਆ, ਫੋਟੋ ਨੂੰ ਕਾਬਲੇ ਸ਼ਾਬਲੇ ਫੁੱਲ ਟਾਈਟ ਕਰਦੇ ਹਾਂ, ਥੱਲੋਂ ਗੱਡੀ ਮੁਕੰਮਲ ਹੋ ਗਈ ਆਪਣੀ, ਅਤੇ ਉੱਤੋਂ ਹੁਣ ਆਪਾਂ ਇਹਦਾ ਗੈਸਕਟ ਰੱਖ ਕੇ ਹੈੱਡ ਵੀ ਫਿੱਟ ਕਰਦੇ, ਨਾਲ ਤੁਹਾਨੂੰ ਟਾਈਮਿੰਗ ਵੀ ਦੱਸਦੇ ਹਾਂ ਜੀ ਸਦੂਕੀ ਆਲਟੋ ਦੀ। ਬਾਈ ਜਿੱਦਾਂ ਕਿ ਦੇਖ ਸਕਦੇ ਹੋ ਥੱਲੇ ਆਪਾਂ ਤੁਹਾਨੂੰ ਦਿਖਾਇਆ, ਥੱਲੇ ਆਪਣਾ ਚੈਂਬਰ ਵਗੈਰਾ ਸਾਰਾ ਕੁਛ ਫਿੱਟ ਹੋ ਗਿਆ ਹੋਇਆ ਸੀ, ਅਤੇ ਇੱਧਰ ਅਲਹਮਦੁਲਿਲਾ ਆਪਣਾ ਤੁਸੀਂ ਦੇਖ ਸਕਦੇ ਹੋ ਕਿ ਬਲਾਗ ਵਗੈਰਾ ਹੈੱਡ ਜਿਹੜਾ ਸੀ ਆਪਣਾ ਬਿਲਕੁਲ ਫਿੱਟ ਕਰਤਾ ਵਾ, ਇੱਧਰ ਆਪਣੇ ਗੈਸਕਟ ਨੂੰ ਬਾਈ ਸ਼ਦੇਵ ਸ਼ਲਾਘ ਲਗਾ ਰਹੇ ਨੇ, ਸ਼ਦੇਵ ਬਾਈ ਨੇ ਗੈਸਕਟ ਨੂੰ ਸ਼ਲਾਘ ਲਗਾ ਰਹੇ ਨੇ, ਸ਼ਲਾਘ ਲਗਾ ਕੇ ਅਤੇ ਆਪਾਂ ਹੈੱਡ ਰੱਖਦੇ ਹਾਂ ਉੱਤੇ ਇਨਸ਼ਾਅੱਲਾ ਜੀ, ਅਤੇ ਹੈੱਡ ਉੱਤੇ ਰੱਖ ਕੇ ਹੈੱਡ ਫਿੱਟ ਕਰਾਂਗੇ, ਫਿਰ ਬਾਅਦ ਤੁਹਾਨੂੰ ਇਨਸ਼ਾਅੱਲਾ ਇਹਨਾਂ ਦੀ ਟਾਈਮਿੰਗ ਵੀ ਦੱਸਾਂਗੇ, ਟਾਈਮਿੰਗ ਕਿੱਥੇ ਹੁੰਦੀ ਹੈ, ਅਤੇ ਤੁਹਾਨੂੰ ਆਪਾਂ ਸ਼ਲਾਘ ਗੈਸਕਟ ਉੱਤੇ ਰੱਖਣ ਦਾ ਤਰੀਕਾਕਾਰ ਵੀ ਦਿਖਾਉਂਦੇ ਹਾਂ। ਉਹ ਸੁਰਾਖ ਨੂੰ ਉਹਦਾ ਪਿੱਤਲ ਦਾ ਨਿਸ਼ਾਨ ਬਣਿਆ ਉਹਨੇ ਸਿੱਧਾ ਕਰਤਾ ਬਿਲਕੁਲ, ਆਪਾਂ ਲਓ ਜੀ ਪੰਜ 'ਤੇ ਹੁਣ ਰੱਖਦੇ ਹਾਂ ਹੈੱਡ, ਹੈੱਡ ਆ ਗਿਆ ਆਪਣਾ, ਲਓ ਬਾਏ ਬਾਈ ਦੇਖੀ ਬਸ ਬਾਈ।
ਅਲਹਮਦੁਲਿਲਾ ਆਪਣਾ ਇੱਥੇ ਹੈੱਡ ਫਿੱਟ ਹੋ ਗਿਆ, ਬਾਕੀ ਪਹਿਲਾਂ ਕੱਪ ਸ਼ਪ ਟਾਇਟ ਕਰਦੇ ਹਾਂ, ਮਾੜੀ ਮੋਟੀ ਫਿਟਿੰਗ ਕਰਦੇ ਹਾਂ, ਫਿਰ ਤੁਹਾਨੂੰ ਇਨਸ਼ਾਅੱਲਾ ਇਹਦੀ ਟਾਈਮਿੰਗ ਦੱਸਾਂਗੇ, ਫਿਰ ਬੰਪਰ ਵਗੈਰਾ ਲਗਾ ਕੇ ਤੁਹਾਨੂੰ ਸੈਲਫ ਮਾਰ ਕੇ ਦਿਖਾਵਾਂਗੇ ਇਨਸ਼ਾਅੱਲਾ। ਬਾਕੀ ਤੁਸੀਂ ਵੀਡੀਓ ਦੇ ਨਾਲ ਰਹਿਣਾ ਵਾ, ਤੁਹਾਨੂੰ ਮੁਕੰਮਲ ਸੈਲਫ ਮਾਰ ਕੇ ਗੱਡੀ ਦਾ ਸਾਊਂਡ ਚੈੱਕ ਕਰਵਾ ਕੇ ਫਿਰ ਐਂਡ ਕਰਾਂਗੇ ਇਨਸ਼ਾਅੱਲਾ ਜੀ। ਜਿੱਦਾਂ ਕਿ ਫਿਰ ਪਿਆਰੇ ਭਾਈ ਆਪਾਂ ਤੁਹਾਨੂੰ ਕਿਹਾ ਸੀ ਕਿ ਆਪਾਂ ਤੁਹਾਨੂੰ ਗੱਡੀ ਦੀ ਟਾਈਮਿੰਗ ਦੱਸਾਂਗੇ, ਸਦੂਕੀ ਆਲਟੋ ਦੀ ਮਿਟਸੂਬਿਸ਼ੀ ਜਪਾਨੀ ਟਾਈਮਿੰਗ ਬੈਲਟ ਇਸਤੇਮਾਲ ਕਰਨ ਲੱਗੇ ਹਾਂ। ਅਤੇ ਚਲੋ ਤੁਹਾਨੂੰ ਟਾਈਮਿੰਗ ਦੱਸੀਏ, ਸਦੂਕੀ ਆਲਟੋ 2008 ਮਾਡਲ ਦੀ ਸਹੀ ਜੈਨੂਇਨ ਟਾਈਮਿੰਗ ਕਿੱਥੇ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਿਵੇਂ ਟਾਈਮਿੰਗ ਦਿਖਾਈ ਜਾਵੇ, ਅਤੇ ਤੁਸੀਂ ਦੇਖ ਸਕਦੇ ਹੋ ਆ ਨਿਸ਼ਾਨ ਮੇਰਾ ਬਾਈ ਅਨਿਲ ਸਿੱਧਾ ਕਰਤਾ, ਬਿਲਕੁਲ ਇਹ ਹੋ ਗਈ ਕਿਵੇਂ ਦੀ ਟਾਈਮਿੰਗ, ਥੱਲੇ ਆਡੂ ਕਰੈਂਕ ਦੀ ਟਾਈਮਿੰਗ 'ਤੇ ਆਓ ਤੀਰ ਬਾਈ ਜਾਨ, ਅਤੇ ਆਓ ਬਾਈ ਜਾਨ ਡੋਰ ਨਜ਼ਰ ਆ ਰਿਹਾ ਹੋਊਗਾ ਤੁਹਾਨੂੰ, ਉਹ ਹੈਗੀ ਆ ਜੀ ਇਹਦੀ ਟਾਈਮਿੰਗ, ਇਹਨੇ ਸਿੱਧਾ ਕਰ ਦੇਣਾ ਇਹ ਸੀ ਇਹਦੀ ਟਾਈਮਿੰਗ। ਅਤੇ ਹੁਣ ਆਪਾਂ ਲੱਗੇ ਹਾਂ ਲਾਉਣ ਟਾਈਮਿੰਗ ਬੈਲਟ, ਟਾਈਮਿੰਗ ਬੈਲਟ ਚੜਾਓ ਬਾਈ, ਬਾਕੀ ਤੁਹਾਨੂੰ ਇਨਸ਼ਾਅੱਲਾ ਗੱਡੀ ਨੂੰ ਸਿਰਫ ਮਾਰ ਕੇ ਦਿਖਾਉਂਦੇ ਹਾਂ, ਫਿਰ ਤੁਹਾਨੂੰ ਗੱਡੀ ਦਾ ਸਾਊਂਡ ਵੀ ਚੈੱਕ ਕਰਾਉਂਦੇ ਹਾਂ, ਬਾਕੀ ਤੁਸੀਂ ਸਾਡੀ ਗੱਡੀ ਸਿਰਫ ਇੰਤਜ਼ਾਰ ਲਾਜ਼ਮੀ ਕਰਨਾ ਜੀ, ਬਹੁਤ ਮਿਹਰਬਾਨੀ ਸ਼ੁਕਰੀਆ। ਪਿਆਰੇ ਬਾਈ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਤੁਹਾਨੂੰ ਗੱਡੀ ਨੂੰ ਸਿਰਫ ਮਾਰ ਕੇ ਦਿਖਾਵਾਂਗੇ ਇਨਸ਼ਾਅੱਲਾ। ਲਓ ਪਿਆਰੇ ਬਾਈ ਤੁਸੀਂ ਦੇਖ ਸਕਦੇ ਹੋ ਕਿ ਅਲਹਮਦੁਲਿਲਾ ਆਪਣੀ ਗੱਡੀ ਦਾ ਕੰਮ ਬਿਲਕੁਲ A to Z ਸਾਰਾ ਮੁਕੰਮਲ ਹੋ ਗਿਆ ਆ, ਬੰਪਰ ਵਗੈਰਾ ਹਰ ਚੀਜ਼ ਆਪਾਂ ਕਾਸ ਦਿੱਤੀ ਹੋਈ ਆ। ਹੁਣ ਤੁਹਾਨੂੰ ਗੱਡੀ ਨੂੰ ਸਿਰਫ ਮਾਰ ਕੇ ਤੁਹਾਨੂੰ ਗੱਡੀ ਦਾ ਸਾਊਂਡ ਚੈੱਕ ਕਰਾਉਂਦੇ ਹਾਂ ਜੀ। ਚਲੋ ਮਾਰੋ ਜੀ ਗੱਡੀ ਨੂੰ, ਬਿਸਮਿਲ੍ਲਾ ਦੇਖੋ ਸਟਾਰਟਿੰਗ ਗੱਡੀ ਦੀ ਚੈੱਕ ਕਰੋ, ਰੇਸ ਦੋ, ਗੱਡੀ ਦਾ ਸਾਊਂਡ ਚੈੱਕ ਕਰੋ, ਹਲਕੀ ਹਲਕੀ ਟੱਪਾਂ ਦੀ ਆਵਾਜ਼ ਆ ਰਹੀ, ਬਾਕੀ ਗੱਡੀ ਦੀ ਦੇਖ ਸਕਦੇ ਹੋ। ਅਗਰ ਵੀਡੀਓ ਅੱਛੀ ਲੱਗੀ ਹੋਵੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਬਾਕੀ ਤੁਸੀਂ ਦੇਖ ਸਕਦੇ ਹੋ ਅਬਦੁਲ ਤਾਕ ਮੋਟਰ ਵਰਕਸ਼ਾਪ ਕਸੋਵਾਲ ਐਂਡ ਆਟੋ ਪਾਰਟਸ।